राजपुरे तो टप्पी खबर सुन रही लगता यार वाकई सारा कुछ खत्म हो गया खबर भी इसे तरह प्रसन्न गए क्यों असि आप सानू यकीन पिछे फोन करके पुछने यार घंटा पहला ठीक से हूं की हो गया गदार ना मारन जा सिख ली पेठ विच सिख छुरा ना मारे ओ अपने हथों ही अपने नूं मरवाउणा चाहुंदे हुण असीं भी पहला भी कह चुके हाँ कि ना उत्थे लखे का कोई वैर है ना दीप नाल कोई वैर है तुसीं वेखो दो चार दिन नूं लखा भी उत्थे बोलूगा ठीक है सोशल मीडिया ते कोई इहो जिहा प्रचार हुंदा है उहदे नाल ऐ लगदा यार बड़ा तगड़ा उत्थे त्रेड पै गई गल छोटी हुंदी है परिवारां विच वी हो जांदी है सो मैं इंद ते इही कहूंगा भरावो जिहड़ी आउण वाली लड़ाई आ असी यह लड़ ली तैयारी कर ली आप कर रहे बल सीख रहे हो जिन्ना आप एक्सपीरियंस लैके आवांगे ते आउण वाले दिनों विच जिहड़ा पंजाब दे विरुद्ध होर सरकारां आर्डिनेंस जारी करन अपने जलमी हकूमत दे विचों फरमान कढ़न असी उहदी लड़ाई किवें लड़नी है वह लड़ाइया तो अपनी हजे बाकी ने पानी वाले मुद्दे कर्जे वाले मुद्दे जेडे अपने लोग खुद खुशियां कर रहे सी क्यों कर रहे सी सानू रेट नहीं सही मिलते वो लड़ाइया तो साडियां पिछे ही रह गईयां आपां ओह ही लड़ाइया लड़नियां ने पर यह मैनू बड़ी खुशी की गल है कि इकत्ती जथेबंदियां इकट्ठियां इन्ना वड्डा अंदोलन लड़ सकदियां सेंटर गौरमेंट के खिलाफ तो जो तुसी लोग इकट्ठे होके एक बड़क मारा करोगे तो मैनू पता स्टेट जिहड़ी गौरमेंट आ उहने आपे झुक जाणा करना अद्धे काम तुहाडे बिल्कुल एवे हो जाने फोन से सो हम लोड़ है अपनी ताकत बढ़ाने की एके मजबूत करन दी जे तुसी अपने एके मजबूत करोगे अपनी ताकत बढ़ाओगे तो भरावो कोई लड़ाई भी लड़ लोगे तुहाडे बिजली बिलों का की हाल होया पिया मजदूरों का की हाल होया पिया मजदूर एक्ट आया जिंदे विच 12 घंटे की ड्यूटी करती है बेरोजगारी वधेगी क्योंकि आप रोज कहने ना मजदूर एकता जिंदाबाद तो मजदूर की गल करनी भी जरूरी है कि मजदूर भरा क्यों नहीं अंदोलन का हिस्सा बन पा रहा है यह भी एक सोचने वाली गल है सोचने वाली गल है कि उन्होंने को इतना फाइनेंशियली जाके कि वह पैसों के हथियार से इन्ने मजबूत नहीं कि ताले ना दिल्ली जाके बैठ सकन वह अंदोलन नहीं लड़ सकते पर उन्होंने आवाज सानू चकनी पैनी है यही हालत वो तुहाडी करना चाहते ने कि किसान भी एक मजदूर की तरह एक दलित की तरह ठूठा हाथ च फड़ के मंगे तो ये जो अंदोलन करने वाली इन्हों की ताकत है खत्म की जाए पर मैं फिर कहूँगा कि काल पुरख की कृपा है ये कोई अंदोलन कते जथेबंदियां नहीं चला रही कोई मैं कह मैं नहीं चला रहा काल पुरख की कृपा है लंगर चल रहे ने सो भरावो हुण आपां गल करदे अपने इलाके च की कीता जावे वैसे तां बड़ा संजोग है कहण तों गल्लां परे ने रात नूं कई वार बैठ के अखां च पानी निकल लग पैंदा यार लोकां दा इन्ना साथ कईआं कोल अद्धा अद्धा किला जमीन है उत्थे जाके बैठे वापस ही आए भरावो आपां थाने जाने आ हर बंदे का एक रैंक हुंदा ये सिपाही है ये हौलदार है ये मुंशी है ये थानेदार है ये एस एच डी एस पी है एस एस पी है ते भरावो साडे कोल चाहे 10 बंदे जमीन है ते चाहे 100 किला असी किसान हाँ असी किसान हाँ ते असी अपनी लड़ाई लड़ना भी जानते हाँ पर लोड़ है एके नाल लड़िया जावे बड़ा टाइम पहला भी मीटिंग करते इको गल कहते यार नक्शे वाले भी चुने कोलिया भी चुने हुसरिया भी चुने यार साड़ी चुने नहीं है
पर हुण सुनियां बनियां ने ते साफ तुहाडे दी लोड़ है, एके दी लोड़ है। सरकारां तुहाडे ते पिंड पिंड आके वार करनगियां। ਇਹ ਵੀ ਉਹ ਲੜਾਈ ਨਹੀਂ ਰਹਿ ਗਈ ਜਿਹੜੀ ਮੁਗਲਾਂ ਵਾਲੀ ਸੀ ਕਿ ਕਿਰਪਾਨਾਂ ਨਾਲ ਲੜਾਈ ਹੋਊਗੀ, ਹੁਣ ਲੜਾਈ ਸਿਆਸਤ ਨਾਲ ਹੋਊਗੀ। ਤੇ ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਮੇਰੇ ਵੀਰ ਵੱਡੇ ਬੈਠੇ ਹੋ, ਗੁੱਸਾ ਨਾ ਕਰਿਓ, ਜਿੰਨੇ ਦਿਨ ਅੰਦੋਲਨ ਚੱਲਦਾ ਥੋੜ੍ਹਾ ਰਾਜਨੀਤਿਕ ਬੰਦਿਆਂ ਤੋਂ ਵੀ ਦੂਰ ਰਹੀਏ। ਉਹਨਾਂ ਨੇ ਇਹ ਕੋਈ ਗੱਲ ਨਹੀਂ, ਸਰਦਾਰ ਜੀ ਆਓ ਜਿੱਤ ਲਈਏ ਅਸੀਂ ਅੰਦੋਲਨ, ਫਿਰ ਆਪਾਂ ਵੋਟਾਂ ਤਾਂ ਨਹੀਂ ਪਾਉਣੀਆਂ ਨੇ, ਕਿਉਂਕਿ ਕਿਸਾਨ ਸਿੰਘ ਦਾ ਤਾਂ ਹਾਲੇ ਤੱਕ ਕੋਈ ਨਿਸ਼ਾਨਾ ਨਹੀਂ। ਇਸ ਤੋਂ ਇਲਾਵਾ ਕੋਈ ਹੋਰ ਟਾਰਗੇਟ ਨਹੀਂ ਜਿੱਤਣ ਤੋਂ ਇਲਾਵਾ ਕਿ ਅਸੀਂ ਵੋਟਾਂ ਲੈਣੀਆਂ। ਵੋਟਾਂ ਅਸੀਂ ਤੁਹਾਨੂੰ ਦਿਆਂਗੇ, ਪਰ ਸਾਨੂੰ ਇਹ ਅੰਦੋਲਨ ਜਿੱਤ ਲੈਣ ਦਿਓ, ਸਾਡਾ ਧਿਆਨ ਦੂਜੇ ਪਾਸੇ ਨਾ ਹਟਾਓ, ਸਾਡੀ ਐਨਰਜੀ ਵੇਸਟ ਨਾ ਕਰੋ। ਸੋ ਏਕਤਾ ਬਣਾ ਕੇ ਪਿੰਡਾਂ ਦੇ ਵਿੱਚ, ਜਿਵੇਂ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਸਭ ਭਲੀ ਭਾਂਤ ਜਾਣਦੇ ਹੋ ਕਿ ਹਰ ਪਿੰਡ 'ਚ ਇੱਕ ਯੂਨਿਟ ਬਣਦਾ ਅਤੇ ਕੁਛ ਜ਼ਿੰਮੇਵਾਰ ਵੀਰ ਚੁਣੇ ਜਾਂਦੇ ਆ। ਉਹ ਜ਼ਿੰਮੇਵਾਰ ਵੀਰ ਆਪਣੇ ਪਿੰਡ ਦੇ ਲੋਕਾਂ ਦੀ ਲਿਸਟ ਬਣਾਉਂਦੇ ਆ, ਕਿਸਾਨ ਵੀਰਾਂ ਦੀ ਲਿਸਟ ਬਣਾਉਂਦੇ ਆ। ਅਤੇ ਮੈਂ ਸੁਲਤਾਨਪੁਰ ਵਿੱਚ ਲਾ ਕੇ ਆਇਆ, ਦੋ ਤਿੰਨ ਦਿਨ ਕਾਫੀ ਪਿੰਡਾਂ ਵਿੱਚ ਜਾਣਾ ਮਿਲਿਆ ਸਾਨੂੰ। ਉਹਨਾਂ ਨੇ ਇੱਕ ਟਰਾਲੀ ਉੱਥੇ ਖਿਲਾਰੀ ਹੋਈ ਆ ਅਤੇ ਪਿੰਡ ਵਿੱਚ ਇੱਕ ਸਪੈਸ਼ਲ ਗੱਡੀ ਰੱਖੀ ਹੈ ਜਿਹਦੇ ਵਿੱਚ 10 ਸਿੰਘ ਬੈਠਦੇ ਆ। ਤੋ ਇੱਧਰੋਂ ਗੱਡੀ ਜਾਂਦੀ ਹਫ਼ਤੇ ਬਾਅਦ, ਉਹ 10 ਬੰਦਿਆਂ ਨੂੰ ਛੱਡ ਆਉਂਦੀ ਅਤੇ ਉੱਧਰ ਵਾਲੇ 10 ਬੰਦਿਆਂ ਨੂੰ ਲੈ ਆਉਂਦੇ ਆ। ਸਰਕਾਰ ਦੇ ਦਿਮਾਗ ਵਿੱਚ ਇਹ ਵੀ ਗੱਲ ਚੱਲਦੀ ਕਿ ਕਣਕ ਦਾ ਸੀਜ਼ਨ ਆਉਣ ਵਾਲਾ, ਇਹਨਾਂ ਤੋਂ ਭੱਜ ਭੁੱਜ ਜਾਣਾ। ਸੋ ਮੇਰੀ ਇਹ ਵੀ ਬੇਨਤੀ ਆ ਕਿ ਜੇ ਤੁਹਾਡੇ ਪਿੰਡ ਚੋਂ ਤੁਹਾਡਾ ਰਿਸ਼ਤੇਦਾਰ ਤੁਹਾਡਾ ਭੈਣ ਭਰਾ ਅੰਦੋਲਨ ਵਿੱਚ ਡਟਿਆ ਤੇ ਭਰਾਵੋ, ਉਹਦਾ ਪਿੱਛੇ ਤੁਸੀਂ ਫਸਲ ਦਾ ਵੀ ਧਿਆਨ ਰੱਖਣਾ। ਬਹਾਦਰੀ ਇਹ ਆ ਵੀ ਕੰਬਾਈਨ ਆਈ ਆ ਤੇ ਆਪਦੀ ਕਣਕ ਕੋਲੀ ਮਗਰੋਂ ਵਢਾਵਾਂਗੇ, ਆਹ ਵੀਰ ਦੀ ਪਹਿਲਾਂ ਵਢਾ ਦਈਏ, ਜੇ ਉਹਦੇ ਕੋਲ ਟਰਾਲੀ ਨਹੀਂ ਤੈਨੂੰ ਟਰਾਲੀ ਦੇ ਕੇ ਉਹਦੀ ਕਣਕ ਜਿੱਥੇ ਉਹਨੇ ਵੇਚਣੀ ਉੱਥੇ ਲੈ ਕੇ ਜਾਇਆ ਜਾਵੇ। ਸੋ ਏਕਤਾ ਦੀ ਲੋੜ ਹੈ, ਇਸੇ ਤਰ੍ਹਾਂ ਜੁੱਟ ਬਣਾ ਕੇ ਪਿੰਡ ਪਿੰਡ ਤੇ ਆਪਣਾ ਜਿਹੜਾ ਨੈਟਵਰਕ ਹੈ ਅੰਦੋਲਨ ਦੇ ਨਾਲ ਤੋੜੋ ਨਾ, ਕਿਉਂਕਿ ਵੇਖੋ ਆਪਣੇ 'ਚ ਇੱਕ ਸ਼ਮਤਾ ਹੁੰਦੀ ਹੈ ਕਿਸਾਨਾਂ ਦੇ ਵਿੱਚ। ਅਸੀਂ ਜਦੋਂ ਬਾਜਰਾ ਬੀਜ ਰਹੇ ਹੁੰਦੇ ਹਾਂ ਜਾਂ ਮੱਕੀ ਦਾ ਬੀਜ ਰਹੇ ਹੁੰਦੇ ਹਾਂ ਜਾਂ ਕੋਈ ਖੇਤਾਂ 'ਚ ਕੰਮ ਕਰਦੇ ਹਾਂ ਤੇ ਕੋਈ ਕੋਲੋਂ ਸਾਡਾ ਦੂਜਾ ਭਰਾ ਲੱਗਦਾ, ਉਹ ਕਹਿੰਦਾ ਕੀ ਕਰ ਰਹੇ ਜੀ, ਤੇ ਆਪਾਂ ਕਹਿੰਦੇ ਜੀ ਬਾਜਰਾ ਬੀਜਦੇ ਹਾਂ, ਪਰ ਆਪਾਂ ਬਾਜਰੇ ਦਾ ਛੱਟਾ ਵੀ ਦੇ ਰਹੇ ਹੁੰਦੇ ਹਾਂ ਤੇ ਧਿਆਨ ਸਾਡਾ ਬਾਜਰੇ ਵਿੱਚ ਵੀ ਹੁੰਦਾ ਤੇ ਉਹਦੀ ਗੱਲ ਵਿੱਚ ਵੀ ਹੁੰਦਾ। ਭਰਾਵੋ ਆਪਦੇ ਕੰਮ ਵੀ ਕਰਨੇ ਆ, ਪਰ ਤੁਹਾਡਾ ਦਿਮਾਗ ਸਾਰਿਆਂ ਦਾ ਅੰਦੋਲਨ ਦੇ ਵਿੱਚ ਚਾਹੀਦਾ। ਹਾਜ਼ਰੀ ਜਿਹੜੀ ਸਰੀਰਕ ਹਾਜ਼ਰੀ ਉਹ ਤਾਂ ਵੰਡੇ ਜਵਾਉਣੀ ਆ, ਸਾਨੂੰ ਹਰ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਅੰਦੋਲਨ ਦੀ ਰੂਪਰੇਖਾ ਕੀ ਬਣ ਰਹੀ ਆ। ਸਾਨੂੰ ਬੜੀ ਖੁਸ਼ੀ ਹੈ ਕਿ ਸੰਯੁਕਤ ਮੋਰਚੇ ਵੱਲੋਂ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਪੂਰੇ ਭਾਰਤ ਵਿੱਚ ਦਿੱਤੇ ਗਏ ਸਾਰੇ ਕਾਮਯਾਬ ਹੋਏ ਆ ਤੇ ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਪ੍ਰੋਗਰਾਮ ਕਾਮਯਾਬ ਕਰੋਗੇ। ਆਪਣੀਆਂ ਏਕਤਾ ਬਣਾਵੋ, ਜੁੱਟਾਂ ਬਣਾਵੋ ਪਿੰਡਾਂ ਦੇ ਵਿੱਚ ਤੇ ਆਪਣੀਆਂ ਜੋਟੀਆਂ ਲਾ ਲਓ ਭਰਾਵੋ। ਇਹ ਤੁਹਾਡੇ ਲਈ ਲੜਾਈ ਜਿੱਤਣੀ ਓਨੀ ਜ਼ਰੂਰੀ ਆ ਜਿੰਨਾ ਤੁਹਾਡੇ ਲਈ ਜੀਣਾ ਜ਼ਰੂਰੀ ਆ। ਜੇ ਤੁਸੀਂ ਇਹ ਲੜਾਈ ਜਿੱਤ ਗਏ ਤਾਂ ਇਹ ਬਾਅਦ ਵਿੱਚ ਬਹੁਤ ਵੱਡੀਆਂ ਜਿੱਤਾਂ ਆਪਣੇ ਆਪ ਤੁਹਾਡੀ ਝੋਲੀ 'ਚ ਪੈਣਗੀਆਂ। ਤੇ ਜੇ ਕਿਤੇ ਨਾ ਕਿਤੇ ਸਰਕਾਰ ਦੀਆਂ ਚਾਲਾਂ ਵਿੱਚ ਆ ਕੇ ਆਪਾਂ ਇਹ ਲੜਾਈ ਹਾਰ ਗਏ ਫਿਰ ਇਸ ਦੇ ਨਤੀਜੇ ਕੀ ਹੋਣਗੇ ਉਹ ਆਪਾਂ ਸੋਚ ਨਹੀਂ ਸਕਦੇ। ਸੋ ਕਾਲਪੁਰ ਦੀ ਕਿਰਪਾ ਕਰਨ ਐਸਾ ਜਿੰਨੇ ਵੀ ਸੱਜਣ ਆਏ ਨੇ ਸਭ ਨੂੰ ਚੀਆ ਆ। ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੋਮਾ ਸਿੰਘ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਇਹਨਾਂ ਨੂੰ ਵੀ ਚੀਆ ਆ। ਜਿੰਨੇ ਵੀ ਸਰਪੰਚ ਆਰਟੀਓ ਸਾਹਿਬਾਨ ਬੈਠੇ ਇਹਨਾਂ ਨੂੰ ਵੀ ਚੀਆ ਆ। ਔਰ ਵਿਸ਼ੇਸ਼ ਧੰਨਵਾਦ ਮੈਂ ਕਰੂੰਗਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀਰਾਂ ਦਾ, ਜਿਨ੍ਹਾਂ ਸਾਨੂੰ ਅਸੀਂ ਮਾਫ਼ੀ ਵੀ ਚਾਹਾਂਗੇ, ਇਹਨਾਂ ਨੂੰ ਅਸੀਂ ਹਲਕਾ ਜਿਹਾ ਕਹਿ ਬੈਠੇ, ਬਾਅਦ 'ਚ ਉਹ ਦਿੱਲੀ ਦੇ ਵਿੱਚ ਅਸੀਂ ਬਿਜੀ ਹੋ ਗਏ ਤੇ ਦੁਬਾਰਾ ਕਾਲ ਨਹੀਂ ਕਰ ਸਕੇ, ਫਿਰ ਵੀ ਇਹਨਾਂ ਬਹੁਤ ਵਧੀਆ ਪ੍ਰਬੰਧ ਕੀਤਾ। ਸੋ ਅਖੀਰ ਦੇ ਵਿੱਚ ਫਿਰ ਮੈਂ ਇਹੀ ਕਹੂੰਗਾ ਕਿ ਭਰਾਵੋ ਸਰਕਾਰ ਦੀਆਂ ਚਾਲਾਂ ਦੇ ਵਿੱਚ ਜੋ ਸੋਸ਼ਲ ਮੀਡੀਆ ਤੇ ਆ ਰਿਹਾ ਉਹ ਬਿਲਕੁਲ ਝੂਠ ਹੈ। ਸੋਸ਼ਲ ਮੀਡੀਆ ਤੇ ਬੰਦਾ ਬੈਠ ਕੇ ਰਚਾਈ ਦੇ ਵਿੱਚ ਕੁਛ ਵੀ ਬੋਲ ਸਕਦਾ, ਪਰ ਹਕੀਕਤ ਕੁਛ ਹੋਰ ਹੈ। ਤੁਹਾਡੇ ਜਿਹੜੇ ਸੰਯੁਕਤ ਮੋਰਚੇ ਦੇ ਆਗੂ ਨੇ ਉਹ ਬਿਲਕੁਲ ਡਟੇ ਹੋਏ ਨੇ, ਕੋਈ ਵੀ ਇੱਕ ਇੰਚ ਵੀ ਪਿੱਛਾ ਹਟਣ ਲਈ ਤਿਆਰ ਨਹੀਂ। ਸੋ ਤੁਹਾਡੇ ਏਕੇ ਦੀ ਲੋੜ ਹੈ, ਆਪਣੀਆਂ ਜੁੱਟਾਂ ਬਣਾ ਲਓ, ਆਪਣੇ ਪਿੰਡ ਵਿੱਚ ਮੀਟਿੰਗਾਂ ਰੱਖੋ ਤੇ ਉੱਥੇ ਕਰਮਵਾਰ ਆਪਣੇ ਹਾਜ਼ਰੀ ਲਵਾਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵੀਰ ਕਿਰਪਾ ਸਿੰਘ ਜੀ ਹੋਰਾਂ ਨੇ ਆਪ ਸਾਰਿਆਂ ਦੇ ਨਾਲ ਆਪਣੇ ਸੰਤੁਲਨ ਦੇ ਤਜਰਬੇ ਨੂੰ ਸਾਂਝਾ ਕੀਤਾ ਔਰ ਜੋ ਕੁਛ ਕੇਂਦਰ ਸਰਕਾਰ ਉਦਯੋਗਪਤੀਆਂ ਨਾਲ ਰਲ ਕੇ ਵੱਡੇ ਘਰਾਣਿਆਂ ਨਾਲ ਰਲ ਕੇ ਕਿਸ ਤਰ੍ਹਾਂ ਅੰਦਰੋਂ ਅੰਦਰੀ ਖੇਡ ਖੇਡਣ ਜਾ ਰਹੀ ਹੈ ਕਿ ਇਸ ਹਿੰਦੁਸਤਾਨ ਦੀ ਧਰਤੀ ਨੂੰ ਜਿਵੇਂ ਅੰਗਰੇਜ਼ਾਂ ਨੇ ਗੁਲਾਮ ਬਣਾਇਆ ਸੀ ਤੇ ਕਿੰਨੇ ਸੌ ਸਾਲ ਉਸ ਦੁਨੀਆਂ ਤੇ ਰਾਜ ਕਰਕੇ ਇਸ ਧਰਤੀ ਆਪਣੀ ਤੇ ਰਾਜ ਕਰਕੇ ਸੋ ਇਸੇ ਤਰ੍ਹਾਂ ਦੀ ਪਾਲਿਸੀ ਜਿਹੜੀ ਕਿ ਇਸ ਭਾਜਪਾ ਸਰਕਾਰ ਦੀ ਹੈ। ਧੰਨਵਾਦ ਕਰਦੇ ਹਾਂ ਵੀਰ ਕਿਰਪਾ ਸਿੰਘ ਜੀ ਹੋਰਾਂ ਦਾ ਔਰ ਜਿੰਨੀਆਂ ਵੀ ਸ਼ਖਸੀਅਤਾਂ ਇਹਨਾਂ ਦੇ ਬੋਲਦੇ ਆ ਹੋਰ ਸਾਥੀ ਸਾਹਿਬਾਨ ਪਿੰਡਾਂ ਚੋਂ ਵੱਖ ਵੱਖ ਥਾਵਾਂ ਤੋਂ ਆਏ ਹੈ ਉਹਨਾਂ ਨੂੰ ਵੀ ਜੀ ਆਇਆ ਆਉਂਦੇ ਆ ਨਿੱਘਾ ਸਵਾਗਤ ਕਰਦੇ ਹਾਂ ਧੰਨਵਾਦ ਵੀ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਲਖਵਿੰਦਰ ਸਿੰਘ ਜੀ ਮੋਮੀ ਸਾਹਿਬ ਜੋ ਕਿ ਲਗਾਤਾਰ ਸੰਯੁਕਤ ਮੋਰਚੇ ਦੇ ਵਿੱਚ 31 ਮੈਂਬਰੀ ਕਮੇਟੀ ਦੇ ਵਿੱਚ ਆਪਣੀ ਅਗਵਾਈ ਕਰ ਰਹੇ ਨੇ ਸੋ ਇਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦਾ। ਮੈਂ ਪਹਿਲਾਂ ਵੀ ਜਿਵੇਂ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਪਰਿਵਾਰਕ ਪਰੇਸ਼ਾਨੀਆਂ ਦੇ ਹੋਣ ਦੇ ਬਾਵਜੂਦ ਵੀ ਬੜਾ ਘਟਵਾ ਸਾਥ ਉੱਥੇ ਇਹਨਾਂ ਨੇ ਨਿਭਾਇਆ ਤੇ ਨਿਭਾ ਰਹੇ ਨੇ ਸੋ ਵੀਰ ਰੁਪਿੰਦਰ ਸਿੰਘ ਜੀ ਮੋਮੀ ਸਾਹਿਬ ਆਪਣੇ ਸੰਘਰਸ਼ ਬਾਰੇ ਔਰ ਜੋ ਵੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਨੇ ਕਿਵੇਂ ਸੰਘਰਸ਼ ਵਿੱਚ ਆਪਣੇ ਇਲਾਕੇ ਦੀ ਸ਼ਮੂਲੀਅਤ ਹੋਵੇ ਉਹ ਸਾਰੀਆਂ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਕਰਨਗੇ ਸਰਦਾਰ ਲਖਵਿੰਦਰ ਸਿੰਘ ਜੀ ਮੋਮੀ ਸਾਹਿਬ। ਇਸ ਪਵਿੱਤਰ ਸਥਾਨ ਬਾਬਾ ਸਹਾਰੀ ਮੱਲ ਜੀ ਵਿਖੇ ਅੱਜ ਦੀ ਇਸ ਵਿਸ਼ੇਸ਼ ਇਕੱਤਰਤਾ ਦੇ ਵਿੱਚ ਪਹੁੰਚੀਆਂ ਬਹੁਤ ਹੀ ਪਿਆਰ ਵਾਲੀਆਂ ਸ਼ਖਸੀਅਤਾਂ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਮੈਂ ਆਪ ਸਭ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ। ਆਓ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੇਰੇ ਵੱਡੇ ਵੀਰ ਸਰਦਾਰ ਦਰਬਾਰ ਸਿੰਘ ਜੀ ਵਿਰਕ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਜਿਨ੍ਹਾਂ ਨੇ ਛੋਟੀ ਜਿਹੀ ਬੇਨਤੀ ਤੇ ਇਹ ਸਾਰਾ ਪ੍ਰਬੰਧ ਕਰਕੇ ਅੱਜ ਸਾਨੂੰ ਇਕੱਠੇ ਹੋਣ ਲਈ ਜਿਹੜਾ ਸਮਾਂ ਦਿੱਤਾ। ਸੋ ਵੱਖ ਵੱਖ ਪਿੰਡਾਂ ਤੋਂ ਸਤਿਕਾਰਯੋਗ ਸ਼ਖਸੀਅਤਾਂ ਕਿਸਾਨ ਵੀਰ ਅਤੇ ਜ਼ਿੰਮੇਵਾਰ ਸੱਜਣ ਪਹੁੰਚੇ ਆ। ਸੋ ਵੀਰੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ 7 ਮਹੀਨੇ ਤੋਂ ਅਸੀਂ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਸੰਘਰਸ਼ ਲੜ ਰਹੇ ਹਾਂ। 3 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਵੱਖ ਵੱਖ ਜਗ੍ਹਾ ਤੇ ਧਰਨੇ ਲਗਾ ਕੇ ਇਹ ਸੰਨੀ ਬੋਲੀ ਸਰਕਾਰ ਦੇ ਤੱਕ ਆਪਣੀ ਆਵਾਜ਼ ਬੁਲੰਦ ਕਰਨ ਲਈ ਅਸੀਂ ਜ਼ੋਰ ਅਜਮਾਇਸ਼ ਕਰਦੇ ਰਹੇ। ਉਸ ਤੋਂ ਬਾਅਦ ਸਮੁੱਚੀਆਂ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਕਿ ਇਸ ਪ੍ਰੋਗਰਾਮ ਨੂੰ ਇਸ ਸੰਘਰਸ਼ ਨੂੰ ਦਿੱਲੀ ਚ ਜਾ ਕੇ ਲੜਿਆ ਜਾਵੇ। ਸੋ ਵੀਰੋ ਉਸ ਸੱਦੇ ਨੂੰ ਪ੍ਰਵਾਨ ਕਰਦਿਆਂ 26 ਨਵੰਬਰ ਨੂੰ ਤੁਸੀਂ ਬਹੁਤ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਸ਼ੰਭੂ ਬੈਰੀਅਰ ਤੋਂ ਬੈਰੀਕੇਡ ਤੋੜਦੇ ਹੋਏ ਜਿਸ ਜਜ਼ਬੇ ਨਾਲ ਜਿਸ ਉਸ ਉਤਸ਼ਾਹ ਦੇ ਨਾਲ ਤੁਸੀਂ ਹਰਿਆਣਾ ਸਰਕਾਰ ਵੱਲੋਂ ਲਾਈਆਂ ਰੋਕਾਂ ਨੂੰ ਤੋੜਦੇ ਹੋਏ ਦਿੱਲੀ ਦੀ ਹਿੱਕ ਵਿੱਚ ਜਾ ਕੇ ਬੈਠੇ। ਸੋ 26 ਨਵੰਬਰ ਤੋਂ ਪਹਿਲਾਂ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਦੇ ਸੀ ਕਿ 26 ਨਵੰਬਰ ਨੂੰ ਆਪਾਂ ਦਿੱਲੀ ਚੱਲਣਾ। ਸੋ ਬਹੁਤ ਸਾਰੇ ਵੀਰ
क्योंकि दिल्ली असी वैसे भी जो अपनी गड्डी ते जाना हुंदा सी ता पहला ये सोचते सी कि किन्नी ट्रैफिक आ किन्ना समा लगना सो मैं लगता कि पिंड च असी वैसे ही दस दिंदे सी कि असी दिल्ली जाना सो बहुत सारे वीरां ने संकोच भी किया पर जदों शंभू बैरियर तोड़ के तुसी अगे लंघे नौजवान वीरां ने साडे बजुर्गां ने साडियां मावां भैणां बहुत जोश नाल अगे वधे ते पंजाब दे पिंडां तों लगातार फोन आउणे शुरू हो गए। बहुत सारे वीरां ने अफसोस जाहिर किया कि भाजी असी भी नाल चलना सी सो उस तों बाद वड्डे काफले लैके चंद घंटिआं दे विच तुसी पिंडां चों ट्रालियां लैके पिछे दिल्ली वालों चले पाए। तो उस दिन मैं समझता एक इतिहासिक दिन सी क्योंकि उस तो पहला 47 तो बाद पंजाब नू हमेशा कोई भी सरकार होवे उन्हें हमेशा खत्म करन दा यत्न किया। कदे साडे नौजवानां दे झूठे मुकाबले बना के साडे नौजवानां नू शहीद किया। उस तो बाद नशिया का दरिया बगा के सो वीरो साडी जवानी नू खत्म करन दी कोशिश की है। पंजाब के मत्थे ते एक दाग लाया कि इत्थों दा नौजवान नशई है। सो वीरो 26 नवंबर नू तुसी ये सारे दाग चंद घंटिआं चे धो दित्ते। सो उस दिन दुनिया भर के लोग लाइव तुहानू देख रहे सी, तुहाडे जज्बे नू देख रहे सी, दुनिया दीआं वड्डीआं शक्तियां सारीआं सरकारां लगातार तुहाडे जज्बे नू देख रहीआं सी। उस जज्बे नू देखिआ जो साडा इतिहास सी जिहड़ा असीं अपने बजुर्गां दा अपने योधिआं दा सुणदे सी। कई वार कुछ लोग उस इतिहास ते किंतू परंतु भी करदे सी कि इहदा किदां हो सकदा। बाबा दीप सिंह जी दी गल कि कई लोग इतराज करदे सी कि इहदा किदां हो सकदा, सदा संगत नाल लड़न वाली गल ते लोग इतराज करदे सी। पर वीरो उस दिन तुसी उस इतिहास ते मोहर लगा दित्ती। लोग साडे इतिहास नूं जानन लग पए कि वाकई ही इह उहनां योधिआं दी उहनां सूर वीरां दी कौम है। सो इह साडे वास्ते बहुत वड्डी प्राप्ती सी। सो उस तों बाद लगातार तुसी दिल्ली दे बाकरां ते लगे होए नाकिआं ते मैनूं लगदा सारे ही शरीर उत्थे हाजरी भर के आए आ। सो बड़ा वड्डा उत्साह उत्थे जदों पहुंचे ते नाल दी नाल समूह संत महापुरश अते पिंडां दे विचों नौजवान इकट्ठे हो के उत्थे पहुंचणे शुरू हो गए। सो लोकां ने वीरो कोई कसर नहीं छड्डी। इस तों वड्डा समर्थन मैनूं नहीं लगदा कि किसी भी संघर्ष नूं मिल सकदा जिन्ना तुसी दित्ता। सो वीरो इह साडी होण दी लड़ाई है क्योंकि इह काले कानून साडे कोलों साडियां जमीनां नूं खोहण लई इस हिंद दी सरकार ने बना के साडे ते इक बहुत वड्डा जुल्म कीता। सो तुहाडे तों बाद हरियाणा, हरियाणे तों बाद यूपी, बिहार, केरला, बंगाल अते होर बहुत सारियां स्टेटां दे विचों अज लोग इस मोर्चे नूं अपना समर्थन दे रहे आ। सो वीरो कई वारी असीं कहिंदे आ कि मोर्चा बहुत लंबा हो गया पर मैं बेनती करदा कि जिस दिन असीं दिल्ली जाणा सी एक गल याद करो, असीं इह गल कही सी कि असीं 6 महीने का राशन नाल लै के जाणा है। सो वीरो कोई गल नहीं, हजे 4 महीने होए आ। जिहड़ा राशन असीं नाल लै के गए सी उह तां हजे वरत्या ही नहीं क्योंकि संगतां ने प्यार ही इन्ना दिता। हरियाणे ने, पंजाब के समूह संतां महापुरशां ने एडे वड्डे लंगर लगा के सो एडे वड्डे प्रबंध किए। सो वो जिहड़ा राशन सी उह तां ज्यों दा त्यों पिया। सो कोई घबराउण वाली गल नहीं। सरकार नाल मीटिंगां दे विच जिथे पहला
ਇਹਨਾਂ ਬਿੱਲਾਂ ਦੀ ਹਮਾਇਤ ਕਰਦੇ ਸੀ, ਕੋਈ ਗੱਲ ਸੁਣਨ ਲਈ ਤਿਆਰ ਨਹੀਂ ਸੀ। ਇਹ ਬਿਲਕੁਲ ਬਿਲਕੁਲ ਇਹ ਜਿਹੜੇ ਬਿੱਲ ਆ ਬਿਲਕੁਲ ਠੀਕ ਹੈ, ਪਰ ਬਾਅਦ ਵਿੱਚ ਤੁਹਾਡੇ ਤਾਕਤ ਨੇ, ਤੁਹਾਡੇ ਏਕੇ ਨੇ ਉਹਨਾਂ ਨੂੰ ਝੁਕਾਇਆ ਅਤੇ ਸਰਕਾਰ ਇਹ ਮੰਨੀ ਕਿ ਨਹੀਂ ਬਿੱਲ ਗਲਤ ਬਣ ਗਏ ਆ। ਸੋ ਤੁਸੀਂ ਇਹਨਾਂ ਦੇ ਵਿੱਚ ਜਿਹੜੀ ਸੋਧ ਕਰਵਾਉਣੀ ਆ ਕਰਵਾ ਲਓ। ਅੰਦਰ ਬੈਠ ਕੇ ਉਹ ਇਹ ਵੀ ਗੱਲਾਂ ਕਹਿੰਦੇ ਆ ਕਿ ਤੁਸੀਂ ਡੱਬਾ ਸਾਡੇ ਕੋਲ ਰਹਿਣ ਦਿਓ, ਵਿੱਚੋਂ ਸਾਰਾ ਕੁਛ ਕੱਢ ਲਓ। ਸੋ ਫਿਰ ਉਸ ਤੋਂ ਬਾਅਦ ਇਹ ਵੀ ਕਹਿੰਦੇ ਆ ਕਿ ਰਜਿਸਟਰ ਤੁਸੀਂ ਜਿਲਦ ਸਾਡੇ ਕੋਲ ਰਹਿਣ ਦਿਓ, ਵਿੱਚੋਂ ਸਾਰਾ ਕੁਛ ਕੱਢ ਲਓ, ਜਾਂ ਤੁਸੀਂ ਜਿੱਥੇ ਮਰਜ਼ੀ ਲਾਲ ਪੈਨ ਫੇਰ ਦਿਓ, ਕਾਲਾ ਫੇਰ ਦਿਓ, ਜੋ ਲਿਖਣਾ ਲਿਖ ਲਓ, ਪਰ ਸਾਡੀ ਬੇਨਤੀ ਆ ਕਿ ਰੱਜ ਸ਼ਬਦ ਦਾ ਵਰਤੋ। ਸੋ ਵੀਰੋ ਇਹ ਤੁਹਾਡੀ ਤਾਕਤ, ਇਹ ਤੁਹਾਡੇ ਏਕੇ ਦਾ ਸਬੂਤ ਆ। ਸੋ ਮੈਂ ਇੱਕ ਗੱਲ ਵਿਸ਼ੇਸ਼ ਤੌਰ ਤੇ ਆਪ ਜੀ ਨੂੰ ਦੱਸਣਾ ਚਾਹੁੰਦਾ, ਇਹ ਸੰਘਰਸ਼ ਦੇ ਵਿੱਚੋਂ ਪੰਜਾਬ ਬਹੁਤ ਕੁਛ ਜਿੱਤ ਚੁੱਕੇ ਆ। ਬਾਹਰਲੀਆਂ ਸਟੇਟਾਂ ਦੇ ਵਿੱਚ ਸਾਨੂੰ ਵੱਖਵਾਦੀ ਅਤੇ ਕ੍ਰਿਮੀਨਲ ਟਾਈਪ ਦੇ ਲੋਕ ਗਿਣਿਆ ਜਾਂਦਾ ਸੀ, ਸਰਦਾਰ ਨੂੰ ਦੇਖ ਕੇ ਚੰਗਾ ਨਹੀਂ ਸੀ ਸਮਝਦੇ। ਪਰ ਵੀਰੋ ਅੱਜ ਤੁਸੀਂ ਹਿੰਦੁਸਤਾਨ ਦੇ ਕਿਸੇ ਸੂਬੇ ਵਿੱਚ ਚਲੇ ਜਾਓ, ਲੋਕ ਤੁਹਾਡੀ ਇੱਜ਼ਤ ਕਰਨਗੇ, ਲੋਕ ਤੁਹਾਨੂੰ ਇਹ ਗੱਲ ਕਹਿਣਗੇ ਕਿ ਜੇ ਅਗਰ ਕੋਈ ਜ਼ੁਲਮ ਕੇ ਖਿਲਾਫ ਲੜ ਸਕਤਾ ਹੈ ਤਾਂ ਉਹ ਸਰਦਾਰ ਹੈ। ਮੇਰੇ ਵੀਰ ਸਰਦਾਰ ਕਿਰਪਾ ਸਿੰਘ ਨੇ ਦੱਸਿਆ ਕਿ ਅਦਰ ਸਟੇਟਾਂ ਦੇ ਵਿੱਚ ਮਹਾਂਪੰਚਾਇਤਾਂ ਹੁੰਦੀਆਂ, ਪ੍ਰੈਸ ਕਾਨਫਰੰਸ ਹੁੰਦੀਆਂ, ਮੀਟਿੰਗਾਂ ਹੁੰਦੀਆਂ, ਤਾਂ ਉਹਨਾਂ ਵੀਰਾਂ ਦੀ ਇੱਕ ਡਿਮਾਂਡ ਹੁੰਦੀ ਆ ਕਿ ਸਾਨੂੰ ਦੋ ਸਰਦਾਰ ਭੇਜੋ, ਕਿਉਂਕਿ ਉਹਨਾਂ ਲੋਕਾਂ ਨੂੰ ਤੁਹਾਡੇ 'ਤੇ ਬਹੁਤ ਵੱਡਾ ਮਾਣ ਆ। ਉਹ ਇਹ ਮਹਿਸੂਸ ਕਰਦੇ ਆ ਕਿ ਜੇਕਰ ਜ਼ੁਲਮ ਦੇ ਖਿਲਾਫ਼ ਕੋਈ ਲੜ ਸਕਦਾ ਤਾਂ ਇਹ ਗੁਰੂ ਦੇ ਸਿੱਖ, ਉਹ ਪੰਜਾਬ ਦੇ ਯੋਧੇ ਆ। ਸੋ ਵੀਰੋ ਸਮੇਂ ਸਮੇਂ 'ਤੇ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਹਿ ਕੇ ਸਾਨੂੰ ਇਹਨਾਂ ਜ਼ੁਲਮਾਂ ਦੇ ਖਿਲਾਫ਼ ਲੜਨ ਲਈ ਪ੍ਰੇਰਨਾ ਦਿੱਤੀ ਹੈ। ਸੋ ਸਮੇਂ ਸਮੇਂ 'ਤੇ ਜਦੋਂ ਦੁਨੀਆਂ 'ਤੇ ਰਾਜ ਕਰਨ ਵਾਲੇ ਅਫਜ਼ਾਲੀ ਵਰਗੇ, ਨਾਦਰ ਸ਼ਾਹ ਵਰਗੇ ਜਿਹੜੇ ਜਦੋਂ ਦੁਨੀਆਂ ਜਿੱਤਦੇ ਆਉਂਦੇ ਸੀ, ਪਰ ਤੁਸੀਂ ਇਤਿਹਾਸ ਪੜ੍ਹੋ, ਜਦੋਂ ਪੰਜਾਬ ਛੁੜਦੇ ਸੀ ਤਾਂ ਇੱਕ ਪੰਜਾਬ ਹੀ ਹੋ ਗਿਆ ਸੀ ਜਿਹੜਾ ਉਹਨਾਂ ਜ਼ਾਲਮਾਂ ਦੀਆਂ ਨਾਸਾਂ ਭਰਦਾ ਸੀ। ਸੋ ਇੱਥੋਂ ਬਹੁ ਬੇਟੀਆਂ ਉਠਾ ਕੇ ਲੈ ਜਾਂਦੇ ਸੀ ਤਾਂ ਸਾਡੇ ਬਜ਼ੁਰਗਾਂ ਨੇ ਬੜੀ ਦਲੇਰੀ ਨਾਲ ਉਹਨਾਂ ਤੇ ਹਮਲੇ ਕਰਕੇ ਬਹੁ ਬੇਟੀਆਂ ਨੂੰ, ਭੈਣਾਂ ਨੂੰ ਆਪੋ ਆਪਣੇ ਘਰੇ ਪਹੁੰਚਾਇਆ। ਸੋ ਵੀਰੋ ਅੱਜ ਫਿਰ ਅਸੀਂ ਉਸ ਇਤਿਹਾਸ ਤੇ ਚੱਲਦੇ ਇਸ ਜਾਬਰ ਤੇ ਜ਼ੁਲਮ ਕਰਨ ਵਾਲੀ ਸਰਕਾਰ ਦੇ ਖਿਲਾਫ ਲੜ ਰਹੇ ਹਾਂ। ਸੋ ਬਹੁਤ ਵੱਡਾ ਸਹਿਯੋਗ ਤੁਹਾਡਾ ਮਿਲ ਰਿਹਾ, ਜਿੱਤ ਵੀ ਅਸੀਂ ਬਿਲਕੁਲ ਨੇੜੇ ਹਾਂ। ਪਹਿਲਾਂ ਕਹਿੰਦੇ ਸੀ ਸੋਧ ਨਹੀਂ ਕਰਨੀ, ਫਿਰ ਸੋਧਾਂ ਤੇ ਆ ਗਏ, ਫਿਰ ਕਮੇਟੀ ਤੇ ਆ ਗਏ, ਫਿਰ ਕਹਿੰਦੇ ਸਸਪੈਂਡ ਕਰਵਾ ਲਓ। ਸੋ ਵੀਰੋ ਅੱਜ ਕਹਿੰਦੇ ਆ ਕਿ ਇੱਕ ਰੱਦ ਕਰਵਾ ਲਓ, ਬਾਕੀਆਂ ਤੇ ਕਮੇਟੀ ਬਣਾ ਲਓ। ਸੋ ਵੀਰੋ ਜੇਕਰ ਤੁਸੀਂ ਇੱਕ ਰਹਿ ਕੇ ਇਸ ਮੋਰਚੇ ਨੂੰ ਤਕੜੇ ਹੋ ਕੇ ਸਮਰਥਨ ਕਰੋਗੇ ਤਾਂ ਸਾਰੇ ਹੀ ਰੱਦ ਹੋਣਗੇ ਤੇ ਰੱਦ ਕਰਵਾ ਕੇ ਮੋੜਾਂਗੇ। ਸੋ ਅਸੀਂ ਮੀਟਿੰਗ ਦੇ ਵਿੱਚ ਮੇਰੇ ਵੱਡੇ ਵੀ ਸਰਦਾਰ ਦਰਬਾਰ ਸਿੰਘ ਜੀ ਨੇ ਦੱਸਿਆ ਕਿ ਜਿੱਤਾਂਗੇ ਜਾਂ ਮਰਾਂਗੇ ਦਾ ਜੋ ਨਾਰਾ ਸੀ ਉਹ ਵੀ ਸਿਧਾਂਤਕ ਤੌਰ ਤੇ ਬਾਬਾ ਅਜੀਤ ਸਿੰਘ ਜੀ ਜਦੋਂ ਜੰਗ ਵਿੱਚ ਜਾਣ ਲੱਗੇ ਤਾਂ ਉਹਨਾਂ ਨੇ ਆਖਿਆ ਸੀ, ਨਾਮ ਕਾ ਅਜੀਤ ਹੋ ਜਿੱਤਾ ਨਹੀਂ ਜਾਊਂਗਾ, ਅਗਰ ਜਿੱਤਾ ਗਿਆ ਤਾਂ ਜਿੰਦਾ ਵਾਪਸ ਨਹੀਂ ਆਊਂਗਾ। ਸੋ ਵੀਰੋ ਅੱਜ ਇਹ ਲੜਾਈ ਸਾਡੇ ਮਰਨ ਅਤੇ ਜਿਉਣ ਦੀ ਹੈ, ਕਿਉਂਕਿ ਜੇ ਇਹ ਕਾਨੂੰਨ ਲਾਗੂ ਹੁੰਦੇ ਆ ਤਾਂ ਇਹ ਸਮਝ ਲੈਣਾ ਚਾਹੀਦਾ ਕਿ ਜਿਸ ਤਰ੍ਹਾਂ ਬਿਹਾਰ ਦੇ ਵਿੱਚੋਂ ਮਜ਼ਦੂਰ ਸਾਡੇ ਕੋਲ ਕੰਮ ਕਰਨ ਆਉਂਦੇ ਆ, ਉਹ ਵੀ ਉਸ ਸੂਬੇ ਦੇ ਵਿੱਚ ਜ਼ਿਮੀਂਦਾਰ ਆ, ਕਿਸੇ ਕੋਲ 5 ਵੀਘੇ, ਕਿਸੇ ਕੋਲ 10 ਵੀਘੇ, ਉਹ ਵੀ ਜ਼ਮੀਨਾਂ ਦੇ ਮਾਲਕ ਆ, ਸਿਰਫ ਸਰਕਾਰੀ ਖਰੀਦ ਪ੍ਰਬੰਧ ਨਾ ਹੋਣ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਆ। ਸੋ ਵੀਰੋ ਸਾਨੂੰ ਸਮਝ ਲੈਣਾ ਚਾਹੀਦਾ ਕਿ ਕਿਸੇ ਦੀ ਵੀ ਗਲਤੀ ਦੇ ਕਾਰਨ
चाहे वह लीडरशिप की गलती हो किसी होर की गलती हो जेकर असी मोर्चे तो पिछे हटते हैं जो मोर्चे तक हार रहे हैं तो सानू समझ लेना चाहिए कि आने वाले हालात साढ़े लिए पंजाब लिए बहुत माड़े हो गए। तो मैं एक गल कह रहा कि पिछले 70 साल तो इस देश की सरकार वालों पंजाब को हमेशा टारगेट किया गया खत्म करने की कोशिश की गई है। RSS वर्गिया जमात वो हमेशा चाहदियां कि इन्हों का नामो निशान मिटा दिता जाए। सो भीरो जिस ताकत नाल तुसी दुश्मन को ललकारिया है सो वो बहुत वड्डी एक प्राप्ति भी है पर दुश्मन वास्ते वो चिंता का विशा भी है। सो मैं गल कहना होना कि जे किसी कारण भी कोई कमजोरी आनी है मोर्चे के विच ता इस दा नतीजा पंजाब नूं खास तौर ते भुगतना पऊगा। सो मेरी आप सारिआं दे अगे हथ जोड़ के बेनती है कि सियासी पार्टियां असीं ठीक है सियासत करदे हां कोई कांग्रेसी पार्टी नाल जुड़िआ कोई अकाली दल नाल जुड़िआ कोई आम आदमी पार्टी कई अते कोई होर पार्टियां नाल जुड़िआ सारिआं नूं मुबारकां। पर वीरो अज सियासत छड्ड के पिंडां चो धड़ेबाजी छड्ड के इक हो के सानूं शरीरक तौर ते इन्हां मोर्चिआं 'च हाजरियां जरूर लवाउणियां चाहीदियां। वध तों वध समां कढ के 5 दिन 7 दिन इन्हां मोर्चिआं 'च हाजरियां लवाओ। बहुत सोहणे प्रबंध कीते गए आ रहण दा प्रबंध प्रशादे दा प्रबंध दवाइयां दा प्रबंध किसी भी तरह की कमी नहीं भीरो उत्थे। सो साडा फर्ज बनता कि शरीरक तौर पर असी अपनिया हाजरियां जरूर लवाईए क्योंकि समा यह मंग करता। सो इस तो बाद असी एक आप सब को अपील भी लेके आए हैं क्योंकि देखो जो असी कोई युद्ध लड़ते हैं उसके लिए एक जथेबंदक ढांचा होना जरूरी है चैन सिस्टम जिन्हों कहने क्योंकि असी एक माला च बजे होइए एक दूसरे देख के एक दूसरे ना लेके इन्हों संघर्षा का हिस्सा बनते हैं। सो असी जथेबंदी वालों के मुढ़ले दिन तो इंटरनेशनल पंथक दल किसान बचाओ मोर्चा जो कि हमेशा पंजाब की चढ़ी कला लई आपसी भाईचारे की सांझ नूं कायम रखण लई सरबत दे भले लई सर्वसांझीवालता का संदेश लैके इस मोर्चे च डटिया। सो मैं एक गल इत्थे ऐड कर दिया कि सोशल मीडिया से बहुत तरह दीआं अफवाहां फैलाईआं जा रहीआं कि नौजवानां नूं इस मोर्चे तो वख कीता गया। सो वीरो ये झूठियां अफवाहां कोई इहो जी गल नहीं मोर्चा बिल्कुल चढ़दी कला च मैं रात ही उतों आया तुसी अज भी जाके देखो लखां दी तादाद दे विच संगतां बैठीआं पंडाल पूरे भरे हुए आ। सो किसी गलों घबराउण दी लोड़ नहीं एक गल का खास ख्याल रखना चाहीदा जिस दिन भी यह मोर्चा एक जां दो आदमियां दे इर्द गिर्द घूमदा नजर आया सो सोच लेना चाहिए कि मोर्चा कमजोर हो रहा ये मोर्चा जे अज इत्थों तक पहुंचया उहदा वड्डा कारण कि वख-वख विचारधारा दीआं वख-वख जथेबंदियां दा एक सो कत्ती जथेबंदियां जिन्हां दी विचारधारा चाहे वख-वख पर उह घट्टो घट्ट इन्हां तिन कानूनां दी लड़ाई लड़ रहे आ। सो किते वी जे इकल्ली लीडरशिप जिस तरह मैं क्लीयर कर दिया कुछ वीर कहते हैं लखा सधाणा जां दीप सिद्धू साडे वीर असी खुद समा दिंदे रहे हैं स्टेजां ते बोलण लई पर इस मूवमेंट का कोई भी हीरो नहीं इस मूवमेंट दे हीरो तुसी हो जिन्हां ने साडियां उत्थे मावां भैणां पहले दिन तो बैठियां वीरो लगातार 4 महीने तो बहुत सारे वीर इहो जिहे आ जिहड़े एक वारी भी अपने घर नहीं गए उन्होंने तहाइया किया कि जिस दिन बिल रद्द होणगे
ਉਸੇ ਦਿਨ ਘਰ ਜਾਵਾਂਗੇ। ਸੋ ਇਸ ਮੌਕੇ ਤੇ ਵੀਰੋ ਉਹੀ ਹੈ। ਸੋ ਸਮੂਹ ਲੀਡਰਸ਼ਿਪ ਇੱਕ ਵੱਡਾ ਕਾਰਨ ਆ ਕਿ ਮੋਰਚਾ ਇੱਥੋਂ ਤੱਕ ਪਹੁੰਚਿਆ। ਸੋ ਵੀਰੋ ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਇਹ ਮੋਰਚਾ ਆਪਾਂ ਜਿੱਤਣਾ, ਸਮਾਂ ਵੱਧ ਘੱਟ ਲੱਗ ਸਕਦਾ, ਉਹ ਵੀ ਆਪਾਂ 6 ਮਹੀਨੇ ਕਹਿ ਕੇ ਗਏ ਸੀ ਅਤੇ ਹਜੇ 4 ਮਹੀਨੇ ਹੋਏ ਆ। ਸੋ ਵੱਧ ਤੋਂ ਵੱਧ ਸੰਗਤਾਂ ਲੈ ਕੇ ਸੱਜਣਾ ਮਿੱਤਰਾਂ ਨੂੰ ਸੋਸ਼ਲ ਮੀਡੀਆ 'ਤੇ ਸਰੀਰਕ ਤੌਰ 'ਤੇ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਈਏ ਅਤੇ ਲਗਾਤਾਰ ਲੰਗਰ ਚੱਲ ਰਹੇ ਆ। ਸੋ ਬੜਾ ਵਧੀਆ ਹੋਵੇ ਜੇਕਰ ਲੰਗਰਾਂ ਵਾਸਤੇ ਰਸਤਾ ਅਸੀਂ ਆਪਣੇ ਪਿੰਡਾਂ 'ਚ ਉੱਥੇ ਚੱਲ ਰਹੇ ਕਿਸੇ ਵੀ ਲੰਗਰ 'ਚ ਪੁੱਜਣਾ ਕਰੀਏ, ਕਿਉਂਕਿ ਸਮੇਂ ਦੀ ਲੋੜ ਆ। ਸੋ ਸਰਦੀਆਂ ਜਦੋਂ ਕੜਾਕੇ ਦੀ ਠੰਡ ਪੈਂਦੀ ਸੀ ਅਤੇ ਧੁੰਦਾਂ ਦੇ ਵਿੱਚ ਸਾਡੇ ਨੌਜਵਾਨ ਸਾਡੇ ਬਜ਼ੁਰਗ ਉਸ ਠੰਡ ਦੀ ਮਾਰ ਝੱਲਦੇ ਹੋਏ ਸੜਕ 'ਤੇ ਬੈਠ ਕੇ ਇਸ ਜ਼ਾਲਮ ਖਿਲਾਫ ਸਰਕਾਰ ਦੇ ਖਿਲਾਫ ਲੜਦੇ ਰਹੇ ਆ। ਸੋ ਵੀਰੋ ਇੱਕ ਗੱਲ, ਜਿੰਨਾ ਸਬਰ ਨਾਲ ਤੁਸੀਂ ਲੜ ਰਹੇ ਹੋ ਯਾਦ ਰੱਖਿਓ ਇਹ ਤੁਹਾਡਾ ਸਬਰ ਇਸ ਜ਼ਾਲਮ ਸਰਕਾਰ ਦੀਆਂ ਨੀਹਾਂ ਹਿਲਾ ਕੇ ਰੱਖ ਦੇਵੇਗਾ। ਸੋ ਇਹ ਮਤ ਸੋਚਣਾ ਕਿ ਸੜਕ 'ਤੇ ਬੈਠਣ ਨਾਲ ਕੀ ਹੋਊਗਾ, ਇਹ ਗੱਲ ਸਮਝ ਲਓ ਜਿੰਨੇ ਸ਼ਾਂਤਮਈ ਜਿੰਨੇ ਸਹਿਜ ਨਾਲ ਜਿੰਨੇ ਸਬਰ ਨਾਲ ਤੁਸੀਂ ਬੈਠੇ ਹੋ ਇਸ ਤੁਹਾਡੇ ਸਬਰ ਨੇ ਇਸ ਜ਼ਾਲਮ ਸਰਕਾਰ ਨੂੰ ਲਾਂਭੇ ਕਰਕੇ ਹਟਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਅਤੇ ਕੀਤੀਆਂ ਹੋਈਆਂ ਬੇਨਤੀਆਂ ਨੂੰ ਵੀ ਪ੍ਰਵਾਨ ਕਰਕੇ ਮੋਰਚੇ 'ਚ ਹਾਜ਼ਰੀਆਂ ਜ਼ਰੂਰ ਲਵਾਇਓ। ਅਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਜਥੇਬੰਦਕ ਢਾਂਚੇ ਦੀ, ਕਿਉਂਕਿ ਇੱਕ ਚੈਨ ਸਿਸਟਮ ਮਾਲਾ 'ਚ ਪਰੋਏ ਜਾਈਏ ਤਾਂ ਸੁਨੇਹਾ ਅੱਗੇ ਸੌਖਾ ਲੱਗਦਾ, ਜ਼ਿੰਮੇਵਾਰੀਆਂ ਹੋਣ, ਕਿਉਂਕਿ ਬਿਨਾਂ ਜ਼ਿੰਮੇਵਾਰੀ ਤੋਂ ਘਰੋਂ ਬਾਹਰ ਵੀ ਨਹੀਂ ਨਿਕਲਿਆ ਜਾਂਦਾ। ਸੋ ਉਹਦੇ ਲਈ ਵੀ ਅਸੀਂ ਆਪ ਸਭ ਕੋਲ ਅਪੀਲ ਵੀ ਲੈ ਕੇ ਆਏ ਹਾਂ ਕਿ ਸਾਨੂੰ ਜ਼ਿਲ੍ਹੇ ਦੇ ਵਿੱਚ ਅਤੇ ਜਥੇਬੰਦਕ ਢਾਂਚੇ ਦੇ ਵਿੱਚ ਜਥੇਬੰਦੀ ਦੇ ਵਿੱਚ ਸੇਵਾ ਕਰਨ ਲਈ ਸਰੀਰਾਂ ਦੀ ਲੋੜ ਹੈ, ਨੌਜਵਾਨਾਂ ਦੀ ਲੋੜ ਹੈ ਅਤੇ ਬਜ਼ੁਰਗਾਂ ਦੀ ਲੋੜ ਹੈ, ਕਿਉਂਕਿ ਬਜ਼ੁਰਗ ਇੱਕ ਤਜਰਬਾ ਰੱਖਦੇ ਆ, ਬਜ਼ੁਰਗਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਨੌਜਵਾਨ ਵੀਰ ਬਜ਼ੁਰਗਾਂ ਵੱਲੋਂ ਦਿੱਤੇ ਹੋਏ ਸੁਨੇਹੇ ਨੂੰ ਲਾਗੂ ਕਰਨ ਲਈ ਸਰੀਰਕ ਤੌਰ 'ਤੇ ਭੱਜ ਰੱਖ ਵੀ ਵਧੀਆ ਕਰਦੇ ਆ। ਸੋ ਉਹ ਵੀ ਬੇਨਤੀਆਂ ਲੈ ਕੇ ਆਏ ਹਾਂ ਅਤੇ ਸੰਗਤ ਤੋਂ ਜਿਹੜੀ ਬੇਨਤੀ ਕਰਕੇ ਸੰਗਤ ਦਾ ਹੁਕਮ ਲੈ ਕੇ ਅਸੀਂ ਇਸ ਇਕੱਠ ਦੇ ਵਿੱਚ ਬੇਨਤੀ ਕਰਾਂਗੇ ਕਿ ਸਾਨੂੰ ਜ਼ਿਲ੍ਹੇ ਦੇ ਵਿੱਚ ਅਤੇ ਹੋਰ ਇਕਾਈਆਂ ਬਣਾਉਣ ਲਈ ਪਿੰਡਾਂ ਦੇ ਵਿੱਚ ਨੌਜਵਾਨ ਜਿਹੜਾ ਆਪਣਾ ਨਾਮ ਹੀ ਲਿਖਾਉਣ, ਉਹਦੇ ਬਾਰੇ ਅਸੀਂ ਡਿਸਕਸ ਕਰਕੇ ਹੋਣੀ ਜ਼ਿਲ੍ਹੇ ਦਾ, ਜਿਸ ਤਰ੍ਹਾਂ ਸਾਡੇ ਸਰਦਾਰ ਗੋਮਾ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਤੋਂ ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਆ, ਬਹੁਤ ਤਜਰਬੇਕਾਰ ਅਤੇ ਮਿਹਨਤੀ, ਦਿੱਲੀ ਦੇ ਵਿੱਚ ਬਹੁਤ ਬਹਿਣ ਸੇਵਾ ਕਰਕੇ ਅਤੇ ਫਿਰ ਇੱਥੇ ਫਿਰੋਜ਼ਪੁਰ ਦੇ ਵਿੱਚ ਵੀ ਸੇਵਾ ਕਰ ਰਹੇ ਆ। ਸੋ ਮੇਰੇ ਕੋਲ ਪਿੰਡ ਹਸਤੀ ਵਾਲਾ ਦੀ ਜਿਹੜੀ ਕਮੇਟੀ ਬਣਾਉਣ ਲਈ ਉਹਨਾਂ ਨੇ ਨਾਮ ਦਿੱਤੇ ਆ, ਸੋ ਮੈਂ ਉਹਦੇ ਵਿੱਚ ਧੰਨਵਾਦ ਕਰਦਾ ਸਰਦਾਰ ਗੁਰਦੇਵ ਸਿੰਘ, ਸਰਦਾਰ ਪ੍ਰਤਾਪ ਸਿੰਘ, ਸਰਦਾਰ ਬਲਵਿੰਦਰ ਸਿੰਘ, ਸਰਦਾਰ ਜਸਵਿੰਦਰ ਸਿੰਘ, ਭੁਪਿੰਦਰ ਸਿੰਘ, ਮਨਜੀਤ ਸਿੰਘ, ਵੀਰ ਰਾਜਕੁਮਾਰ, ਸਰਦਾਰ ਸੁਖਵਿੰਦਰ ਸਿੰਘ, ਬਲਵਿੰਦਰ ਸਿੰਘ, ਜਰਨੈਲ ਸਿੰਘ, ਗੁਰਜੰਟ ਸਿੰਘ, ਸੁਖਜਿੰਦਰ ਸਿੰਘ, ਬਲਵੀਰ ਸਿੰਘ, ਸੁਖਵਿੰਦਰ ਸਿੰਘ ਅਤੇ ਮੁਖਤਿਆਰ ਸਿੰਘ, ਇਹਨਾਂ ਵੀਰਾਂ ਨੇ ਕਮੇਟੀ 'ਚ ਸ਼ਾਮਲ ਹੋਣ ਲਈ ਆਪਣੇ ਨਾਮ ਦਿੱਤੇ ਆ। ਅਤੇ ਪਿੰਡ ਹਸਤੀ ਵਾਲਾ 'ਚੋਂ ਵੀਰ ਗੁਰਦੇਵ ਸਿੰਘ ਨੂੰ ਪ੍ਰਧਾਨ ਬਣਾਉਣ ਲਈ ਜਿਹੜੀ ਉਹਨਾਂ ਦਾ ਨਾਮ ਪੇਸ਼ ਕੀਤਾ। ਸੋ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅਤੇ ਹੋਰ ਜਿਹੜੀਆਂ ਅਹਿਮ ਜ਼ਿੰਮੇਵਾਰੀਆਂ ਦੀ ਜਿਹੜੀ ਅਨਾਊਂਸਮੈਂਟ ਹੈ ਉਹ ਅਸੀਂ ਸਲਾਹ ਕਰਕੇ ਇੱਕ ਮੂਵਮੈਂਟ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਸਾਡੇ ਵੀ ਸਲਾਹ ਕਰਕੇ ਨਾਮ ਪੇਸ਼ ਕਰਨਗੇ ਉਸ ਤੋਂ ਬਾਅਦ ਜਕਾਰੇ ਦੇ ਰੂਪ ਦੇ ਵਿੱਚ ਸੰਗਤ ਵੱਲੋਂ ਪ੍ਰਵਾਨਗੀ ਲਈ ਜਾਊਗੀ ਸੋ ਮੈਂ ਇੱਕ ਹੋਰ ਬੇਨਤੀ ਕਿ ਤੁਸੀਂ ਬਹੁਤ ਹੀ ਸੂਝਵਾਨ ਸਾਰੇ ਸੱਜਣ ਆਏ ਹੋ ਜੇਕਰ ਕੋਈ ਆਪਣੇ ਵਿਚਾਰ ਦੇਣਾ ਚਾਹੁੰਦਾ ਕੋਈ ਗੱਲ ਸਾਂਝੀ ਕਰਨੀ ਚਾਹੁੰਦਾ ਤੇ ਮੋਰਚੇ ਦੇ ਵਿੱਚ ਕੋਈ ਲੀਡਰਸ਼ਿਪ ਦੇ ਵਿੱਚ ਜਾਂ ਕੋਈ ਹੋਰ ਵਧੀਆ ਸੁਝਾਅ ਹੈ ਤਾਂ ਉਹ ਜ਼ਰੂਰ ਆ ਕੇ ਸੰਗਤਾਂ ਦੇ ਨਾਲ ਸਾਂਝੇ ਕਰ ਸਕਦਾ ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ ਭੁੱਲਾਂ ਝੁੱਟਾਂ ਦੀ ਖਿਮਾ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਸਰਦਾਰ ਲਖਵਿੰਦਰ ਸਿੰਘ ਜੀ ਦਾ ਸੋ ਮੈਂ ਬੇਨਤੀ ਕਰਾਂਗਾ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਰਫੋਂ ਸਰਦਾਰ ਲਖਵਿੰਦਰ ਸਿੰਘ ਅਤੇ ਸਰਦਾਰ ਕਿਰਪਾ ਸਿੰਘ ਜੀ ਨੂੰ ਸਰਪਾਉ ਦਿੱਤਾ ਜਾਣਾ ਕਿਉਂਕਿ ਬਹੁਤ ਵੱਡੀ ਜੰਗ ਇਹਨਾਂ ਨੇ ਉੱਥੇ ਬੈਠ ਕੇ ਲੜ ਰਹੇ ਨੇ ਬੇਨਤੀ ਕਰਾਂਗਾ ਬਾਬਾ ਜੀ ਸਾਡੇ ਮੁੱਖ ਗ੍ਰੰਥੀ ਸਾਹਿਬ ਬਾਬਾ ਕਰਮ ਸਿੰਘ ਜੀ ਸਰਦਾਰ ਤਰੋਕ ਸਿੰਘ ਜੀ ਸਾਡੇ ਐਕਟਿਵ ਪ੍ਰਧਾਨ ਸਰਦਾਰ ਦਲਾਰ ਸਿੰਘ ਜੀ ਪਿੱਛੇ ਬੈਠੇ